चलो ठीक है फिर, करो बाय बाय जी। बाय। हाँ गड़ा बाय। आ ही गल हुंदी कुड़ियां दा ना, किसे मुंडे नूं कहंदे भी बाय करना, हालां कोई ठीक है भी बाय बाय। देखी बाय। मैं पहला उहदा नाम रखता, वो है कि तां काली सी पर मैं ना गोरी रखता, ते मैं जद वी उहनूं जांदी सी मैनूं गोरी दे नाम नाल बुलांदी सी। ਤੇ ਉਹ ਵੀ ਮੈਨੂੰ ਆਇਆ ਜੇ ਮੈਨੂੰ ਕੁਝ ਪੁੱਛਣਾ ਤਾਂ ਉਹ ਸਿਰ ਹਿਲਾ ਹਿਲਾ ਕੇ ਮੈਂ ਮੈਨੂੰ ਆਨਸਰ ਦਿੰਦੀ ਸੀ। ਅੱਛਾ ਜੀ। ਮੈਂ ਕਿਹਾ ਤੇਰਾ ਨਾਮ ਗੋਰੀ ਆ? ਕਹਿੰਦੀ ਹਾਂ ਮੇਰਾ ਨਾਮ ਗੋਰੀ ਆ। ਪਹਿਲਾ ਕੌਣ ਹੈ ਜੀ? ਹਾਂਜੀ ਹਾਂਜੀ, ਵੱਡੀ ਮੈਂ, ਭੈਣ ਮੇਰੀ ਛੋਟੀ ਭੈਣ ਆ। ਜ਼ਿਆਦਾ ਮੈਂ ਗਲਤ ਸਮਝਾ ਰਿਹਾ ਜੀ, ਬੜਾ ਸਾਰੀ ਫੈਮਿਲੀ ਬਾਰੇ ਪੁੱਛ ਰਹੀ ਹਾਂ। ਹਾਂ ਜੀ ਹਾਂ ਜੀ। पहला मेरे पापा, फिर मेरे चाचू, फिर मेरी मम्मी। तेरे डैडी दा पिया तेरे चाचे नाल करता। माड़ी गल कीड़ी लगदी भी अरे ऐ बहुत करदी है जी। ए मतलब माड़ी गल ये छे के लोका विच बहुत करदी है। हां ओ फिर एते गलत गल आए। गलत गल है जी। मेरे बाद च रोंद। तू ही दस कित्थों करां शुरुआत, दुख दी तेरे जान पिछों रूह ना सकून मंगदी। लख पावे अगे पिछे मेरे अगने, पर तेरे जेहा मिलिया मैनू कोई ना। आजा पुत सिद्धू आवे मुड़ के तू, आजा तेरी मां दा ता लग्या जी कोई ना। हां हाथ मिले तन विच अग लग जाए, ऐदां दी हसीन कोई कुड़ी लब जाए। फीलिंगां जवानी जी दी होवे छड़दी, जगना वक्खरी पंजाब वजगी। कैसा नशा लगे नशेड़ी दिल नूं, लब्बे कोई घर दी शराब वजगी। हाँ जी, सत श्री अकाल जी, की हाल चाल है जी। उम्मीद करते जिन्हें भाई वीडियो देखने सारे चढ़ती कला च होंगे, तो आज की जी वीडियो बड़ी खास होने वाली है। तुम्हें ये वीडियो पहले देखी थी इस इंस्टीट्यूट की, तो जवाकों ने खासियां रौनक लाई। खासियां क्यों कही ने, क्योंकि वीडियो इन्नी सोहनी सी कि सब ने इन्ना प्यार दिता कि वीडियो बड़ी सोहने लैवल चली है। सो उस थान से दोबारे आए हैं। इंस्टीट्यूट का नाम क्या पहला बच्चों को बुला देते, फिर असं आप दसागे बच्चों तो रहने। तो चलो मैं आप ही दस देना, इंस्टीट्यूट का नाम ही द ट्रैकर्स इंस्टीट्यूट मलेरकोट में पैदा। सो वीडियो की शुरुआत करते हैं, बच्चों गल बात करते हैं। इतने स्नैपचैट बनाने वास्ते पहली कैमरा खोलिया हुआ, देख के बंद करता है जी। स्नैपचैट पानी सी, चल कोई पाओ फिर स्नैपचैट ले पाओ, पहला स्नैपचैट पाओ। इतना शूट तो बाद च भी हो जाऊ कि गल है स्नैप चाहना। हाँ सत श्री अकाल जी सारे, जिन्हें जने देखते हो सारे चढ़ती कला च रखो। ये मिडी ने जी स्नैप पाती। शुक्रिया, थैंक यू सो मच। सो हासा खेडा करते हैं, बहुत सोहनी जी वीडियो शूट होने लई तैयार है। बच्चा तुमने कॉन्फिडेंस देख ही लिया, शुरुआत करते हैं। नाम की है जी? नजारे मजाक करते। नाम की है जी? गगनदीप। ला ला करो कौर जी, कौर ला दो। गगनदीप कौर, वेरी गुड जी, वेरी गुड। गगनदीप कौर की करती है लाइफ दे विच? फिलहाल तो एलएलसी का चल रही है। फिलहाल तो एलएलसी चल रही है। अगे की चलू? ਅਕੇ ਬਾਹਰ ਜਾਣਾ। ਕਿੱਥੇ ਜਾਣਾ ਹੈ? ਆਸਟ੍ਰੇਲੀਆ। ਓਹ ਹੋ ਹੋ ਹੋ, ਫੀਲਿੰਗਾਂ ਵੱਡੀਆਂ ਨੇ ਜੀ। ਕੀ ਕਰੋਗੇ ਆਸਟ੍ਰੇਲੀਆ ਜਾ ਕੇ? ਹੋਟਲ ਮੈਨੇਜਮੈਂਟ। ਬਾਹਰ ਜਾ ਕਰੋਗੇ? ਕੋਈ ਸੀਜੀ ਦੀ ਟੈਨਸ਼ਨ ਕਰਦੇ ਹੋ? ਨਹੀਂ। ਕੋਈ ਪੜ੍ਹਾਈ ਪ੍ਰਤੀ? ਤਾਂ ਹੀ ਤਾਂ ਬੈਠ ਨਹੀਂ ਆਉਂਦੇ ਫਿਰ। ਪਰ ਟੈਨਸ਼ਨ ਕਰੋ ਨਾ, ਪੜ੍ਹਾਈ ਦੀ ਟੈਨਸ਼ਨ ਤਾਂ ਜ਼ਰੂਰੀ ਹੈ ਜੀ। ਹਸਤਾ ਹੀ ਕਹਿਣਾ ਚਾਹੁੰਦੇ ਹਾਂ ਕਿ ਪੜ੍ਹਾਈ ਦੀ ਟੈਨਸ਼ਨ ਤਾਂ ਕਰਨੀ ਜ਼ਰੂਰੀ ਹੈ, ਨਹੀਂ ਜ਼ਰੂਰੀ ਆਪ ਦੱਸੋ। ਜ਼ਰੂਰੀ ਹੈ। ਫਿਰ ਕਿਉਂ ਨਹੀਂ ਕਰਦੇ? ਕਰਦੇ ਹਾਂ ਸਰ, ਹੁਣ ਪੇਪਰ ਦੇਣਾ, ਤਾਂ ਹੀ ਬੈਠ ਆਉਣਗੇ। ਓਹੋ, ਮੈਂ ਤਾਂ ਪਤਾ ਨਹੀਂ ਸੀ ਪੇਪਰ ਦੇ ਕੇ ਬੈਠ ਆਉਂਦੇ ਆ ਜੀ। चलो ठीक है जी, चुगलियां दे कंट्रोल आऊंगा थोड़े तक। ठीक है जी, पिंड केड़ा जी? पिंड पिंड बुर्ज। बुर्ज बुर्ज दी खास गल? सारा कुछ ही वधिया थोनू छड़ के। चलो जरूर परमात्मा थोनू चढ़दी कला च रखे। कोई गल शेयर करना चाहुंदे हो जी? नो सर। चलो ठीक है फिर, करो बाय बाय जी। बाय। हां गड़ा बाय। आ ही गल हुंदी कुड़ियां दा ना, किसे मुंडे नूं कहंदे भी बाय करना, हालां कोई ठीक है भी बाय बाय। देखी बाय। ਇੰਨੀਆਂ ਫੀਲਿੰਗਾਂ ਕਾ ਤੂੰ ਮਹਾਰਾਜ, ਮਜ਼ਾਕ ਕਰਦੇ। ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ। ਗੋਡ ਬਲੈਸ ਯੂ ਕੁੜੀਏ। ਸਤਿ ਸ੍ਰੀ ਅਕਾਲ ਵੀ ਬੁਲਾਉਂਦੇ ਹੁੰਦੇ ਆ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਨਾਮ ਕੀ ਕੁੜੀਏ? ਮੇਰਾ ਨਾਮ ਜੋਬਨ। ਜੋਬਨ ਕਿਹੜੇ ਪਿੰਡ ਤੋਂ ਜੀ? ਮਤੋਈ। ਮਤੋਈ ਦੀ ਖਾਸ ਗੱਲ ਜੀ? ਸਾਰਾ ਕੁਝ ਹੀ ਖਾਸ ਆ,
ਟੋਬੇ ਤੋਂ ਲੈ ਕੇ ਰੋਡ ਸੁਣੋ ਪਿੰਡ ਦੇ ਖਾਸ ਗੱਲਾਂ ਟੋਬੇ ਤੋਂ ਪਿੰਡ ਸਟਾਰਟ ਹੋ ਗਿਆ ਜੀ ਜੀ ਫਿਰ ਰੋੜੀਆਂ ਆ ਗਈਆਂ ਤੇ ਫਿਰ ਅਸੀਂ ਸੋਹਣੇ ਸੋਹਣੇ ਲੋਕ ਆ ਗਏ ਅੱਛਾ ਜੀ ਅੱਛਾ ਤੁਸੀਂ ਉਹ ਸੋਹਣੇ ਸੋਹਣੇ ਲੋਕ ਰੂੜੀਆਂ ਤੇ ਰਹਿੰਦੇ ਹੁੰਦੇ ਹੈ ਨਹੀਂ ਜੀ ਹਾਂ ਫਿਰ ਦੱਸੋ ਨਾ ਵੀ ਅੱਛਾ ਪਿੰਡ 'ਚ ਪਹਿਲਾਂ ਟੋਬਾ ਆ ਗਿਆ ਜੀ ਅੱਗੇ ਦੀ ਅੱਗੇ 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 ਪਿੰਡ ਦੇ ਲੋਕ ਬਹੁਤ ਵਧੀਆ ਨੇ ਹਾਂ ਤੇ ਇੱਕ ਸਕੂਲ ਵੀ ਆ ਹਨਾ ਉੱਥੇ ਨਾ ਛੋਟੇ ਛੋਟੇ ਜਵਾਕ ਜਾਂਦੇ ਆ ਪੜ੍ਹਨ ਅੱਛਾ ਜੀ ਹਨਾ ਉੱਥੇ ਟੀਚਰਸ ਪੜ੍ਹਾਉਂਦੇ ਆ ਕਿਉਂਕਿ ਮੈਂ ਤੇ ਮੇਰੀ ਫਰੈਂਡਸ ਉੱਥੇ ਖੇਲਣ ਜਾਂਦੇ ਹੁੰਦੇ ਆ ਤੇ ਅਸੀਂ ਉੱਥੇ ਮਤਲਬ ਕਿ ਬਹੁਤ ਖੜਿਆ ਖੜੀ ਹੋ ਕੇ ਆਉਂਦੇ ਹੁੰਦੇ ਆ ਤੇ ਅਗਲੇ ਦਿਨ ਫਿਰ ਸਾਡੇ ਘਰੇ ਲਾਂਬੇ ਆਉਂਦੇ ਵੀ ਤੁਹਾਡੀ ਕੁੜੀਆਂ ਆਏ ਕਰਕੇ ਆਈਆਂ ਆਏ ਕਰਕੇ ਆਈਆਂ ਫਿਰ ਅਸੀਂ ਕਿਹਾ ਕੌਣ ਕਹਿੰਦਾ ਵੀ ਅਸੀਂ ਆਏ ਕਰਕੇ ਆਏ ਆ ਮੁੰਡੇ ਕਰਕੇ ਆਏ ਹੋਣਗੇ ਅਸੀਂ ਆਏ ਕਰ ਦਿੰਦੇ ਆ ਮਤਲਬ ਤੁਸੀਂ ਮੁੱਕਰ ਜਾਂਦੇ ਜੀ ਹਾਂ ਅਸੀਂ ਮੁੱਕਰ ਦਿਆ ਠੀਕ ਹੈ ਪਿੰਡ ਕਿਹੜਾ ਸੀਗਾ ਜੀ ਮਤੋਈ ਮਤੋਈ ਦੇ ਪਿੰਡਾਂ ਨੂੰ ਬੇਨਤੀ ਜਿਹੜਾ ਕੂੜਾ ਕਰਕਟ ਫਲਾਉਂਦੀ ਆ ਆ ਕੁੜੀ ਆ ਉਹ ਚੇਰਾ ਨੋਟ ਕਰ ਲਓ ਜਿੱਥੇ ਮਿਲ ਗਈ ਉੱਥੇ ਡੇਗ ਲਿਓ ਮੇਰੇ ਪਿੰਡ ਦੀਆਂ ਮੱਝਾਂ ਨੇ ਨਾ ਬਹੁਤ ਸੋਹਣੀਆਂ ਨੇ ਤੇ ਬਿਗ ਜੀ ਮੈਂ ਨਾ ਲੋਕਾਂ ਦੇ ਪਿੰਡਾਂ ਦੀਆਂ ਮੱਝਾਂ ਉਹਨਾਂ ਨੂੰ ਘੂਰਦੀਆਂ ਰਹਿੰਦੀਆਂ ਨੇ ਜਦ ਲੰਘਦੇ ਨੇ ਅੱਖਾਂ ਕਰਕੇ ਮੇਰੇ ਪਿੰਡ ਦੀਆਂ ਮੱਝਾਂ ਉਹ ਮੈਂ ਘੂਰਦੀਆਂ ਨਹੀਂ ਹੈਗੀਆਂ ਉਹ ਬਹੁਤ ਸਿਆਣੀਆਂ ਨੇ ਸਮਝਦਾਰ ਨੇ ਸਾਊ ਨੇ ਤੁਹਾਡੇ ਪਿੰਡ ਦੀਆਂ ਮੱਝਾਂ ਸਿਆਣੀਆਂ ਨੇ ਸਮਝਦਾਰ ਨੇ ਤੇ ਸਾਊ ਨੇ ਜੀ ਹਾਂਜੀ ਇਹੋ ਜਿਹਾ ਕੀ ਆ ਮਤਲਬ ਤੁਸੀਂ ਪੜਾਉਣੇ ਉਹਨਾਂ ਨੂੰ ਵਧੀਆ ਆ ਜਾਂ ਕੀ ਗੱਲ ਕੀ ਹੈ ਜੀ ਉਹ ਮੈਨੂੰ ਕੁਝ ਕਹਿੰਦੀਆਂ ਨਹੀਂ ਤੁਹਾਡੇ ਪਿੰਡ ਦੀਆਂ ਮੱਝਾਂ ਜੀ ਤੇ ਮੈਂ ਨਾ ਮੈਂ ਇੱਕ ਦਿਨ ਮੈਂ ਮੇਰੀ ਨਾਨੀ ਘਰ ਗਈ ਸੀ ਆ ਸੁਣੋ ਕਿੱਸਾ ਸੁਣੋ ਮਿੱਤਰੋ ਤੇ ਨਾ ਉੱਥੇ ਇੱਕ ਮੱਝ ਸੀ ਹਾਂ ਤੇ ਮੈਂ ਨਾ ਗੇਟਾਂ 'ਚ ਖੜੀ ਸੀ ਉਹਨੇ ਪਹਿਲਾਂ ਤਾਂ ਮੈਨੂੰ ਆਏ ਅੱਖਾਂ ਕੱਢੀਆਂ ਤੇ ਫਿਰ ਉਹ ਮੇਰੇ ਕੰਨੀ ਨੂੰ ਭੱਜੀ ਮੈਂ ਅੰਦਰ ਵੜ ਗਈ ਤੇ ਮਤਲਬ ਕਿ ਉਹ ਮੈਂ ਸਾਡੇ ਪਿੰਡ ਦੀਆਂ ਮੱਝਾਂ ਤਾਂ ਉਹ ਮੈਂ ਨਹੀਂ ਕਰਦੀਆਂ ਜਿਵੇਂ ਉਹਨਾਂ ਦੇ ਪਿੰਡ ਦੀਆਂ ਮੱਝਾਂ ਕਰਦੀਆਂ ਨੇ ਮਤਲਬ ਤੁਹਾਡੇ ਪਿੰਡ ਦੀਆਂ ਮੱਝਾਂ ਤੇ ਉਹਨਾਂ ਦੇ ਪਿੰਡ ਦੀ ਮੱਝਾਂ 'ਚ ਫਰਕ ਹੈ ਜੀ ਸਾਡੇ ਪਿੰਡ ਦੀ ਮੱਝਾਂ ਸੋਹਣੀਆਂ ਵੀ ਨੇ ਉਹਨਾਂ ਦੇ ਨਹੀਂ ਫਰਕ ਹੋ ਸਕਦਾ ਹਾਂਜੀ ਉਹਨਾਂ ਦੇ ਪਿੰਡ ਦੀਆਂ ਮੱਝਾਂ ਨਾ ਲਿਬੜੀਆਂ ਦੀ ਬੜੀਆਂ ਦੀਆਂ ਨੇ ਮਤਲਬ ਕਿ ਨਹਾਉਂਦੀਆਂ ਨਹੀਂ ਹੈਗੀਆਂ ਸਾਡੇ ਪਿੰਡ ਦੀ ਮੱਝਾਂ ਨਹਾਉਂਦੀਆਂ ਨੇ ਅੱਛਾ ਤੁਹਾਡੇ ਪਿੰਡ ਦੀ ਮੱਝਾਂ ਨਹਾਉਂਦੀਆਂ ਵੀ ਨੇ ਜੀ ਹਾਂਜੀ ਪਹਿਲਾਂ ਬਰਸ਼ ਵੀ ਕਰਦੇ ਹੋਣਗੇ ਥੋੜਾ ਬਹੁਤਾ ਜੀ ਉਹ ਵੀ ਕਰਦੀਆਂ ਹੋਣਗੀਆਂ ਜੀ ਕਰਦੀਆਂ ਨੇ ਹੂੰ ਪੱਕਾ ਮੈਂ ਇਸਨੀ ਗੱਲ ਹੀ ਕਰ ਰਹੇ ਹੋ ਹਾਂਜੀ ਮੱਝਾਂ ਨਹੀਂ ਇਹ ਜਦ ਮੰਨਦੇ ਵੀ ਚਲੋ ਮੈਂ ਥੋੜੇ ਪਿੰਡ ਦੇ ਮੈਂ ਸਾ ਆਪਦੇ ਆ ਫਿਰ ਤਾਂ ਦੇਖ ਲੈਂਦੇ ਵੀ ਸਾਡਾ ਖਾਣੇ ਖਾਣ ਦਾ ਟਾਈਮ ਹੋ ਗਿਆ ਜੀ ਫਿਰ ਸਾਡੇ ਘਰੇ ਤਾਂ ਹੈ ਨੀ ਮੈਂ ਨਾ ਮੇਰੀ ਨਾਨੀ ਕੇ ਘਰੇ ਗਈ ਹੋਈ ਸੀ ਤੇ ਹਨਾ ਉਹ ਮਤਲਬ ਕਿ ਮੇਰੀ ਨਾਨੀ ਕਹਿੰਦੀ ਅਜੇ ਤੈਨੂੰ ਕੱਟੀ ਦਿਖਾਵਾਂ ਮੈਂ ਕਿਹਾ ਹਾਂ ਚਲੋ ਦਿਖਾਓ ਤੇ ਮੈਂ ਉਹਨੂੰ ਤਾਂ ਮੈਂ ਪਹਿਲਾਂ ਉਹਦਾ ਨਾਮ ਰੱਖਤਾ ਉਹ ਹੈਗੀ ਤਾਂ ਕਾਲੀ ਸੀ ਪਰ ਮੈਂ ਉਹਨਾਂ ਗੋਰੀ ਰੱਖਤਾ ਤੇ ਮੈਂ ਜਦ ਵੀ ਉਹਨੂੰ ਜਾਂਦੀ ਸੀ ਮੈਨੂੰ ਗੋਰੀ ਦੇ ਨਾਮ ਨਾਲ ਬੁਲਾਉਂਦੀ ਸੀ ਤੇ ਉਹ ਵੀ ਮੈਨੂੰ ਆਇਆ ਜੇ ਮੈਨੂੰ ਕੁਝ ਪੁੱਛਣਾ ਤਾਂ ਉਹ ਸਿਰ ਹਿਲਾ ਹਿਲਾ ਕੇ ਐਵੇਂ ਮੈਨੂੰ ਆਨਸਰ ਦਿੰਦੀ ਸੀ ਅੱਛਾ ਜੀ ਮੈਂ ਕਿਹਾ ਤੇਰਾ ਨਾਮ ਗੋਰੀ ਆ ਕਹਿੰਦੀ ਹਾਂ ਮੇਰਾ ਨਾਮ ਗੋਰੀ ਆ ਵੈਸੇ ਇਹ ਚੀਜ਼ਾਂ ਵੀ ਹੁੰਦੀਆਂ ਨੇ ਜੀ ਹਾਂਜੀ ਹੁੰਦੀਆਂ ਨੇ ਜੇ ਆਪਾਂ ਨਾ ਜਾਨਵਰਾਂ ਨਾਲ ਵੀ ਬਣਾ ਕੇ ਰੱਖਾਂਗੇ ਤਾਂ ਫਿਰ ਬਣੂਗੀ ਹੋਈ ਮਤਲਬ ਤੁਹਾਡੀ ਜਾਨਵਰਾਂ ਨਾਲ ਬੌਂਡਿੰਗ ਵਧੀਆ ਜੀ ਹਾਂਜੀ ਵਧੀਆ ਵਧੀਆ ਨਹੀਂ ਨਾ ਕੁੱਤਿਆਂ ਨਾਲ ਨਹੀਂ ਵਧੀਆ ਇੱਕ ਦਿਨ ਮੈਂ ਟਿਊਸ਼ਨ ਜਾਂਦੀ ਸੀ ਮੈਂ ਤੇ ਮੇਰੀ ਫਰੈਂਡਸ ਨਹੀਂ ਅਸੀਂ ਟਿਊਸ਼ਨ ਤੋਂ ਆਉਂਦੇ ਸੀ ਤੇ ਉਹ ਕੀ ਹੋਇਆ ਪਹਿਲਾਂ ਤਾਂ ਇੱਕ ਨਾ ਕੁੱਤਾ ਖੜਾ ਹੋ ਗਿਆ ਸਾਨੂੰ ਦੇਖ ਕੇ ਅਸੀਂ ਕਿਸੇ ਦੇ ਘਰੇ ਬੈਠ ਗਈਆਂ ਤੇ ਅਸੀਂ ਜਦੋਂ ਦੁਬਾਰਾ ਨਿਕਲੀ ਅਸੀਂ ਫੇਰ ਬੜ ਗਈਆਂ ਕਿਉਂਕਿ ਅਸੀਂ ਕਿਹਾ ਵੀ ਹੁਣ ਲੰਘਣਾ ਤਾਂ ਪਊਗਾ ਹੀ ਵੀ ਕੋਈ ਨੀ ਹਨਾ ਵੀ ਲੰਘਿਆ ਜਾਊਗਾ ਤੇ ਜਦੋਂ ਅਸੀਂ ਉਹਦੇ ਕੋਲ ਨੂੰ ਗਈਆਂ ਉਹ ਸਾਡੇ ਪਿੱਛੇ ਪੈ ਗਿਆ ਕੁੱਤਾ ਜੀ ਹਾਂਜੀ ਕੁੱਤਾ ਨਾ ਪਿੱਛੇ ਪੈ ਗਿਆ ਅੱਛਾ ਜੀ ਤੇ ਮਤਲਬ ਕਿ ਮੈਂ ਤਾਂ ਜਾ ਕੇ ਨਾਲੀ ਚ ਡਿੱਗੀ ਉਹ ਮੇਰੇ ਉੱਤੇ ਤੇ ਮੇਰੇ ਉੱਤੇ ਡਿੱਗੀ ਹਨਾ ਉਹਦੀਆਂ ਕਾਪੀਆਂ ਕੁਪੀਆਂ ਨਾਲ ਰੂੜੀ ਸੀ ਉੱਥੇ ਗਈਆਂ ਉਹਦੀਆਂ ਚੱਪਲਾਂ ਵੀ ਚੱਪਲ ਉਹਦੇ ਕੁੱਤੇ ਦੇ ਮੂੰਹ ਚ ਸੀ ਮਤਲਬ ਕਿ ਅਸੀਂ ਸਾਰਾ ਪਿੰਡ ਇਕੱਠਾ ਕਰਤਾ ਤੇ ਬਸ ਆਹੀ ਮੈਨੂੰ ਕੁੱਤਿਆਂ ਨੂੰ ਡਰ ਲੱਗਦਾ ਬਾਕੀ ਜਾਨਵਰਾਂ ਨਾਲ ਮੇਰੀ ਵਧੀਆ ਬਣਦੀ ਆ ਕੋਈ ਕੋਈ ਹੋਰ ਹੈ ਦਿਮਾਗ ਚ ਗੱਲਬਾਤ ਕੋਈ ਹੋਰ ਸ਼ੇਅਰ ਕਰਨਾ ਚਾਹੁੰਦੀ ਹੋ ਕੋਈ ਕੁੱਤਿਆਂ ਬਿੱਲੋਂ ਤੋਂ ਬਾਹਰ ਆ ਕੇ ਦੀ ਲਾਈਫ ਦੇਖੀ ਹੋਵੇ ਕੋਈ ਬਣੀ ਮੁੱਤੀ ਲਾਈਫ ਤਾਂ ਨਹੀਂ ਦੇਖੀ ਲੋਕਾਂ ਦੇ ਚਿਹਰੇ ਦੇਖੇ ਕੀ ਦੇਖਿਆ ਲੋਕਾਂ ਦੇ ਚਿਹਰੇ ਦੇ ਵਿੱਚ ਜੀ ਵੀ ਮਤਲਬ ਵੀ ਨਹੀਂ ਜੀ ਸਾਰੇ ਹਨਾ ਕੋਈ ਆਪਣਾ ਨਹੀਂ ਹੈਗਾ ਸਾਡੇ ਤੇ ਐਸਾ ਵਕਤ ਪਿਆ ਸੀਗਾ ਵੀ ਕਿਸੇ ਨੇ ਬਾਹ ਤੱਕ ਨਹੀਂ ਸੀ ਫੜੀ ਤੇ ਮੇਰੀ ਮੰਮੀ ਨੂੰ ਜੀ ਮੇਰੇ ਤੋਂ ਬਹੁਤ ਆਸਾਂ ਨੇ ਤੇ ਮੈਂ ਉਮੀਦ ਕਰਦੀ ਹਾਂ ਵੀ ਮੈਂ ਉਹਨਾਂ ਦੀ ਹੱਸਾਂ ਤੇ ਖਰੀ ਤਾਂ ਉਤਰੂੰਗੀ ਪਰ ਮੈਂ ਇੰਨਾ ਕੁ ਦੇਖ ਰਿਹਾ ਵੀ ਅੱਜ ਕੱਲ ਹੈ ਨਹੀਂ ਕੋਈ ਆਪਣਾ ਇੱਥੇ ਤਾਂ ਵੀ ਖੁਦ ਦੇ ਪੈਰਾਂ ਤੇ ਸਟੈਂਡ ਹੋਵੋ ਖੁਦ ਲਈ ਲੜੋ ਫਿਰ ਤੁਸੀਂ ਜ਼ਿੰਦਗੀ ਦੀ ਜੰਗ ਜਿੱਤੋਗੇ ਕੀ ਬਾਤ ਬਹੁਤ ਸੋਹਣੀ ਸੋਚ ਬਤਾ ਤਾੜੀਆਂ ਲਓ ਵੀ ਇਸ ਗੱਲ ਦੀ ਤੁਸੀਂ ਕੀ ਸੋਚਿਆ ਲਾਈਫ ਦੇ ਵਿੱਚ ਵੀ ਮੈਂ ਕੀ ਕਰਨਾ ਚਾਹੁੰਦੀ ਆ ਫਰਸਟ ਟਾਈਮ ਤਾਂ ਇਹ ਹੀ ਆ ਵੀ ਕੈਨੇਡਾ ਜਾਣਾ
ਆ ਕੀ ਸੀ ਪਹਿਲਾਂ ਹੈ ਇਹ ਕਰਾਉਣੇ ਨੇ ਪਹਿਲਾਂ ਜੀ ਇਹ ਜ਼ਰੂਰੀ ਹੈ ਹਾਂ ਕਨਵਰਸੇਸ਼ਨ ਕਰਨ ਤੋਂ ਪਹਿਲਾਂ ਇਟਸ ਮਸਟ ਬੀ ਇੰਪੋਰਟੈਂਟ ਓਹ ਇੰਗਲਿਸ਼ ਵੀ ਆ ਗਈ ਥੋੜੀ ਟਾਈਮ ਨਾਲ ਜੀ ਚਲੋ ਇੰਗਲਿਸ਼ ਚ ਗੱਲਬਾਤ ਕਰ ਲੈਨੇ ਫਿਰ ਨਹੀਂ ਨਹੀਂ ਪੰਜਾਬੀ ਜੀ ਠੀਕ ਆ ਗਈ ਲੈਣ ਤੇ ਟਾਈਮ ਨਾਲ ਜੀ ਮੇਰਾ ਕਰਨੇ ਦੀ ਤੇ ਹਾਂ ਜੀ ਮੈਮ ਕੀ ਕਹਿਣਾ ਚਾਹੁੰਦੇ ਸੀਗੇ ਬਸ ਕੈਨੇਡਾ ਜਾਣਾ ਫਸਟਲੀ ਤਾਂ ਬਿਕੋਜ਼ ਮੇਰੇ ਫਸਟ ਟਾਈਮ ਇਹ ਹੀ ਹੈ ਕਿ ਮੈਂ ਕੈਨੇਡਾ ਜਾਵਾਂ ਉੱਥੇ ਜਾ ਕੇ ਮੇਰੇ ਡਿਜ਼ਾਇਰਸ ਕੰਪਲੀਟ ਕਰਾਂ ਕੀ ਡਿਜ਼ਾਇਰਸ ਰੱਖੀਆਂ ਨੇ ਇਹਦੀਆਂ ਫਸਟ ਡਿਜ਼ਾਇਰ ਤਾਂ ਮੇਰੀ ਇਹ ਹੈ ਜੋ ਮੇਰੇ ਪੇਰੈਂਟਸ ਨੇ ਉਹ ਮੈਨੂੰ ਬੈਸਟ ਨਹੀਂ ਪਾਉਣ ਦਿੰਦੇ ਹੈਗੇ ਜਿਹੜੀ ਕਿ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਹੈ ਜਦ ਮੈਂ ਕਿਸੇ ਦੂਜੇ ਬੰਦੇ ਨੂੰ ਦੇਖਦੀ ਹਾਂ ਮੈਨੂੰ ਬਹੁਤ ਜ਼ਿਆਦਾ ਜੈਲਸ ਹੁੰਦੀ ਹੈ ਬਸ ਹੁਣ ਜਦ ਮੈਂ ਬਾਹਰ ਜਾਊਂਗੀ ਤਾਂ ਮੈਂ ਆਪਣੇ ਸ਼ੌਂਕ ਪੂਰੇ ਕਰਨੇ ਤੇ ਮੈਨੂੰ ਫਰੀडम ਮਿਲ ਜਾਣੀ ਚਾਹੀਦੀ ਹੈ ਜਿਹਦੇ ਨਾਲ ਮੈਂ ਆਪਣੇ ਸਾਰੇ ਸ਼ੌਂਕ ਪੂਰੇ ਕਰਾਂ ਦੈਟਸ ਇਟ ਫਰੀडम ਮੈਂ ਕਿਤਨਾ ਕਿਤੇ ਚੰਗੀ ਚੀਜ਼ ਹੈਗੀ ਅਸੀਂ ਮੰਨਦੇ ਹਾਂ ਵੀ ਚਲੋ ਹਰ ਇੱਕ ਨੂੰ ਫਰੀडम ਹੋਣੀ ਚਾਹੀਦਾ ਕਿ ਬੰਦਾ ਆਪਣੀ ਲਾਈਫ ਨੂੰ ਆਪਣੇ ਅਕੋਰਡਿੰਗ ਚਲਾ ਸਕੇ ਪਰ ਤੁਹਾਨੂੰ ਲੱਗਦਾ ਵੀ ਕਿਤਨਾ ਕਿਤੇ ਜੇ ਫਰੀडम ਨੂੰ ਰੋਕਿਆ ਜਾ ਰਿਹਾ ਪੇਰੈਂਟਸ ਰੋਕ ਕਿਤਨਾ ਦੀ ਚੀਜ਼ ਚੰਗੀ ਵੀ ਹੈ ਨਹੀਂ ਫਰੀडम ਨੂੰ ਰੋਕੋ ਪਰ ਲਿਮਿਟਿਡ ਅਮਾਉਂਟ ਤੇ ਵਿੱਚ ਆਏ ਥੋੜੀ ਵੀ ਬੰਦੇ ਤੇ ਰੈਸਟ੍ਰਿਕਸ਼ਨਸ ਹੀ ਲਗਾ ਦੋ ਵੀ ਕਿਤੇ ਜਾਣਾ ਨਹੀਂ ਹੈਗਾ ਇੱਥੇ ਨਹੀਂ ਜਾਣਾ ਉੱਥੇ ਨਹੀਂ ਜਾਣਾ ਵੀ ਹਰੇਕ ਜਗ੍ਹਾ ਤੇ ਲਿਮਿਟਿਡ ਉਹ ਮਤਲਬ ਆਏ ਨਹੀਂ ਕਹਿੰਦੀ ਹੈਗੀ ਵੀ ਲਗਾਣੀ ਨਹੀਂ ਚਾਹੀਦੀ ਲਗਾਣੀ ਚਾਹੀਦੀ ਹੈ ਪਰ ਸਭ ਜਗ੍ਹਾ ਨਹੀਂ ਬਿਲਕੁਲ ਬਿਲਕੁਲ ਮਤਲਬ ਕਿਤਨਾ ਕਿਤੇ ਜੇ ਕੁੜੀ ਕੋਲੇ ਹੋਰੇ ਫਰੀडम ਹੋਏ ਤਾਂ ਕੁੜੀ ਪੰਜਾਬ ਤੋਂ ਕੁਝ ਕਰ ਸਕਦੀ ਹੈ ਨਹੀਂ ਕਰ ਸਕਦੀ ਆਫ ਕੋਰਸ ਕੁਝ ਵੀ ਕਰ ਸਕਦੀ ਹੈ ਜੋ ਕੁਝ ਮਰਜੀ ਮਤਲਬ ਪਰ ਉਹਨੂੰ ਲੜਕੀ ਨੂੰ ਵੀ ਲਿਮਿਟ 'ਚ ਰਹਿਣਾ ਚਾਹੀਦਾ ਇੱਕ ਹੁੰਦੀਆਂ ਨੇ ਨਾ ਲੜਕੀਆਂ ਵੀ ਮਤਲਬ ਘਰ ਦੇ ਫਰੀडम ਦੇ ਦਿੰਦੇ ਨੇ ਵੀ ਉਹ ਓਵਰਲੋਡ ਹੋ ਜਾਂਦੀਆਂ ਨੇ ਆਪਣੇ ਘਰਦਿਆਂ ਦੀ ਰਿਸਪੈਕਟ ਨਹੀਂ ਕਰਦੀਆਂ ਦੈਨ ਉਹ ਆਪਣੇ ਉਹਦੇ ਲਈ ਵੀ ਉਹਨਾਂ ਦੀ ਇੱਜ਼ਤ ਵੀ ਖਰਾਬ ਕਰ ਦਿੰਦੀਆਂ ਨੇ ਬਟ ਉਹਨਾਂ ਨੂੰ ਲਿਮਿਟ ਦੇ ਵਿੱਚ ਰਹਿ ਕੇ ਸਭ ਕੁਝ ਕਰਨਾ ਚਾਹੀਦਾ ਚੰਗੀ ਗੱਲ ਹੈ ਚੰਗੀ ਗੱਲ ਹੈ ਕਿੱਥੇ ਕਿੱਥੇ ਘੁੰਮੇ ਆ ਜੀ ਅਜੇ ਤਾਂ ਮਲੇਰਕੋਟਲਾ ਵੀ ਨਹੀਂ ਘੁੰਮੇ ਪੂਰਾ ਹਰ ਤੱਕ ਲਈ ਫੀਲਿੰਗ ਹੀ ਨਹੀਂ ਹੈ ਜੀ ਫੀਲਿੰਗ ਹੀ ਨਹੀਂ ਹਰ ਤੱਕ ਲਈ ਮਲੇਰਕੋਟਲਾ ਵੀ ਨਹੀਂ ਘੁੰਮੇ ਹੈਗੇ ਕਿੰਨੇ ਜਾਣੇ ਟੱਬਰ ਦੇ ਵਿੱਚ ਜੀ 6 ਕਿਹੜੇ ਕਿਹੜੇ ਆ ਮੰਮੀ ਨੇ ਪਾਪਾ ਨੇ ਬ੍ਰਦਰ ਆ ਸਟੈਪ ਬਾਈ ਸਟੈਪ ਸਟੈਪ ਬਾਈ ਸਟੈਪ ਹਾਂਜੀ ਹਾਂਜੀ ਕਿ ਚਾਚੂ ਨੇ ਸਟੈਪ ਬਾਈ ਸਟੈਪ ਕੌਣ ਦੋ ਜੀ ਹਾਂਜੀ ਸਟੈਪ ਬਾਈ ਸਟੈਪ ਬਾਈ ਸਟੈਪ ਬਾਈ ਸਟੈਪ ਮੀਨਸ ਪਹਿਲਾ ਕੌਣ ਹੈ ਜੀ ਅੱਛਾ ਹਾਂਜੀ ਹਾਂਜੀ ਵੱਡੀ ਮੈਂ ਤਾਂ ਮੇਰੀ ਕੋ ਛੋਟੀ ਭੈਣ ਆ ਜਿਆਦਾ ਮੈਂ ਗਲਤ ਸਮਝਾ ਰਿਹਾ ਜੀ ਮੜਾ ਸਾਰੀ ਫੈਮਿਲੀ ਬਾਰੇ ਪੁੱਛ ਰਹੀ ਹਾਂ ਹਾਂਜੀ ਹਾਂਜੀ ਹਾਂ ਪਹਿਲਾ ਮੇਰੇ ਪਾਪਾ ਫਿਰ ਮੇਰੇ ਚਾਚੂ ਫਿਰ ਮੇਰੀ ਮੰਮੀ ਤੇਰੇ ਡੈਡੀ ਦਾ ਪਿਆ ਤੇਰੇ ਚਾਚੇ ਨਾਲ ਕਰਦਾ ਮੇਰੀ ਗੱਲ ਨਹੀਂ ਤੁਸੀਂ ਸਮਝਦੇ ਜੀ ਸਟੈਪ ਬਾਈ ਸਟੈਪ ਜੀ ਕਿਵੇਂ ਜਿਹੜਾ ਜਿਵੇਂ ਆਇਆ ਉਹਨੂੰ ਉਵੇਂ ਆਉਣ ਦੋ ਜੀ ਪਾਪਾ ਮੰਮੀ ਤੋਂ ਪਾਪਾ ਹਾਂ ਪਹਿਲਾਂ ਮੰਮੀ ਪਹਿਲਾਂ ਪਾਪਾ ਜੀ ਤੁਹਾਡੇ ਜੀ ਹਾਂਜੀ ਮੰਮੀ ਫਿਰ ਮੈਂ ਫਿਰ ਮੇਰੀ ਛੋਟੀ ਭੈਣ ਫਿਰ ਮੇਰਾ ਛੋਟਾ ਭਾਈ ਠੀਕ ਹੈ ਜੀ ਕਿੰਨੇ ਜਣੇ ਹੋ ਟੋਟਲੀ ਜੀ 5 ਜਣੇ ਹੋ ਕੇ ਪਹਿਲਾਂ ਕਿੰਨੇ ਖੇ ਸੀਗੇ ਜੀ ਮੇਰੇ ਕੇ ਚਾਚੂ ਵੀ ਹੈ ਅੱਛਾ ਚਾਚਾ ਤੁਹਾਡਾ ਬਾਅਦ ਚ ਚਲ ਕੋਈ ਚੱਕਰ ਨਹੀਂ ਜੀ ਮਤਲਬ 6 ਜਣ ਦਾ ਤੁਹਾਡਾ ਟੱਬਰ ਹੈ ਜੀ ਹਾਂਜੀ ਇੱਕ ਵਾਰ ਦਾ ਤੁਹਾਨੂੰ ਐਕਸਪੀਰੀਅੰਸ ਦੱਸਦੀ ਆ ਲੈ ਸੁਣੋ ਮਿੱਤਰੋ ਹਾਂਜੀ ਮੈਂ ਕਨਵਰਸਾ ਦੇ ਵਿੱਚ ਸੀਗੀ ਉਦੋਂ ਨਾ ਮੇਰੀ ਫਰੈਂਡ ਨਾਲ ਵਾਲੀ ਕਲਾਸ ਦੇ ਵਿੱਚ ਨੀਸ਼ਾ ਅਸੀਂ ਦੋਏ ਮਤਲਬ ਲੰਚ ਟਾਈਮ ਤੀਗਾ ਨਾ ਮੈਂ ਕੁਝ ਨਹੀਂ ਲੈ ਕੇ ਆਈ ਤੀ ਘਰੋਂ ਨਾ ਮੇਰੇ ਸਾਡੇ ਕੋਲ ਪੈਸੇ ਸੀਗੇ ਵੀ ਅਸੀਂ ਕੁਝ ਖਾਈਏ ਸਾਨੂੰ ਮਤਲਬ ਉਹ ਸੈਂਟਰ ਤੋਂ ਪਤਾ ਲੱਗਿਆ ਵੀ ਨਾਲ ਦੇ ਪੈਲਸ ਦੇ ਵਿੱਚ ਵਿਆਹ ਆ ਅੱਛਾ ਜੀ ਫਿਰ ਅਸੀਂ ਬਹਾਨਾ ਬਣਾਇਆ ਵੀ ਪਤਾ ਅਸੀਂ ਚਲੇ ਜਾਂਦੇ ਆ ਕਿਤੇ ਕੁਝ ਕਹਿ ਕੇ ਅਸੀਂ ਦੋਏ ਜਣੇ ਉੱਥੇ ਚਲੀਆਂ ਗਈਆਂ ਵਿਆਹ ਦੇ ਵਿੱਚ ਉਹ ਥੋੜੀ ਕਿ ਮਤਲਬ ਜਿੰਨੀਆਂ ਵੀ ਪੈਲਸਾਂ ਨੇ ਤੁਸੀਂ ਗੌਰ ਰੱਖਿਆ ਕਰੋ ਚਾਹੇ ਪੋਸਟ ਲਾ ਦੋ ਮੁਰੇ ਵੀ ਜੇ ਇਹ ਕੁੜੀ ਜਿੱਥੇ ਦਿਸ ਗਈ ਅੱਗੇ ਅਸੀਂ ਬੋਲਦੇ ਨਹੀਂ ਜੀ ਅੱਗੇ ਕਾਰਵਾਈ ਉਹ ਪਾਉਣਗੇ ਜੀ ਇੱਥੇ ਇੱਕ ਮੈਂ ਤੁਹਾਨੂੰ ਮਿੱਤਰੋ ਗੱਲ ਸ਼ੇਅਰ ਕਰਦਾ ਮੈਂ ਮੈਕ ਫੜੋ ਜੀ ਸੋ ਪਿਛਲੀ ਵਾਰੀ ਮੈਮ ਨੇ ਗਾਣੇ ਬੜੇ ਤਕੜੇ ਤਕੜੇ ਸੁਣਾਏ ਸੀ ਮੈਂ ਕਹਿੰਦਾ ਬਹੁਤੀਆਂ ਗੱਲਾਂ ਨਾ ਕਰਦੇ ਹੋ ਜੀ ਪਹਿਲਾਂ ਜਿਹੜੇ ਥੋੜੇ ਜਿਹਾ ਗੱਲਬਾਤ ਦੀ ਸ਼ੁਰੂਆਤ ਗਾਣੇ ਤੋਂ ਕਰੀਏ ਜੀ ਓਕੇ ਠੀਕ ਹੈ ਜੀ ਕੋਈ ਮਿੱਠੀ ਮਿੱਠੀ ਆਵਾਜ਼ ਨਾ ਕੋਈ ਬੇਸੁਰਾ ਗਾਣਾ ਆਉਣ ਦੋ ਜੀ ਮਜ਼ਾਕ ਕਰਦਾ ਸੁਣਾਵਾਂ ਜਾਂ ਫਿਰ ਉਦਾਂ ਹੀ ਤੂੰ ਹੀ ਦੱਸ ਕਿੱਥੋਂ ਕਰਾਂ ਸ਼ੁਰੂਆਤ ਦੁੱਖ ਦੀ ਤੇਰੇ ਜਾਣ ਪਿੱਛੋਂ ਰੂਹ ਨਾ ਸਕੂਨ ਮੰਗਦੀ ਲੱਖ ਭਾਵੇਂ ਅੱਗੇ ਪਿੱਛੇ ਮੇਰੇ ਅੱਗ ਨੇ ਪਰ ਤੇਰੇ ਜਿਹਾ ਮਿਲਿਆ ਮੈਨੂੰ ਕੋਈ ਨਾ ਆ ਜਾ ਪੁੱਤ ਸਿੱਧੂ ਆਵੇ ਮੁੜ ਕੇ ਤੂੰ ਆ ਜਾ ਤੇਰੀ ਮਾਂ ਦਾ ਤਾਂ ਲੱਗਿਆ ਜੀ ਕੋਈ ਨਾ
आजा पुत सिद्धू आवे मुड़ के तू आजा तेरे बापू दा तां लगे हो जी कोई ना। क्या बात है, ताड़ी ना भाई, बहुत सोहना गाना है। सो कितना कैसे उस सिद्धू नु जरूर कितना कहते गल्लां दे राही गाने दे राही जरूर जड़ याद कीते ने, क्योंकि वो बंदा ही इदां दा सी है ना यार, हर एक दे दिलां विच राज करदा। सो दोबारा फिर गलबात करिए, होर को गाना हैगा जी कोई? हां जी, वो भी आउण दो जी, आउण दो, थोड़े ना गल्लां नहीं, थोड़े ना गाने सोहणे लगदे जी। अब दिल की सुनामा के, अब दिल की सुनाई चलो, जब दिल की सुनाई चलो। किन्ना कर दे हां प्यार तेनू दसिए दे यारे, असी सकदे ना तेरे बिना बिंद सार वे, चल देने सा तेरे नाल, किन्ना कर दे हां प्यार दसिए ते किंज यार वे, बह के तेरे नाल गल्ला करिए, पाईए इश्क दियां बातां, रातां नूं असी उठ उठ के हां कर दे तेरे नाम रातां, पै जाना विछोड़ा विच साडे सजना, असी दर दर मंग दे दुआवां जाके वे, चल देने सा तेरे नाल, किन्ना कर दे आ प्यार दसिए ते किंज यार वे। क्या बात है, क्या बात है, गाने आशिकां दा हाल वेख जग दी ए चाल वेख, कदे कदे जानियां महान, लोकां तो लुका के रखी राज ही बना के रखी, सोहणिया वे तेरा मेरा प्यार, यारा वे दिल तड़फे मेरा, तेनू कोई मैथों खो ना ले जे, इश्क तेरा यथरा चन वे, वे कड मेरी जिंद ना ले जे। हां ले मित्रों, पर सुनो मुंडा तैयार है। लगदा पढ़ाई विच चेतना, नींद वाला पिया चन्ना काल वे, एहो रहा मन विच सोच दी, कदो जाना है बया के मान काल वे, हाय हो रहा मन विच सोच दी, कदो जाना है बया के मान काल वे, तू होरां नाल हस हस गल्लां करदा, तू मेरे होद कालजे पौंदा, लुधियाना शहर सुना सुना लगदा वे जदों तू नी कालज नूं आउंदा, लुधियाना शहर सुना सुना लगदा वे जदों चोपड़ा कालज नी आउंदा, दिल नूं तेरे ना किन्ना प्यारे, सानू ते कहना भी नहीं आउंदा। मैक भी फड़ा सकदे ने ਸਾਰਾ ਦਿਨ ਆਈਫੋਨ ਹੱਥ। ਨਾਮ ਕੀ ਹੈ ਜੀ? ਤੁਸੀਂ ਪੁਰਾਣੇ ਖੁੰਡੋ ਜੀ? ਬੈਂਡ ਆ ਗਏ ਜੀ? ਹਾਂਜੀ। ਕਿੰਨੇ ਬੈਂਡ ਆ ਗਏ ਜੀ? 6.5 ਆ ਗਏ ਜੀ। ਕਿਹੜੀ ਕੰਟਰੀ ਸੋਚਦੇ ਹੋ ਜੀ ਹੁਣ? ਆਸਟ੍ਰੇਲੀਆ। ਆਸਟ੍ਰੇਲੀਆ ਜਾਣਾ ਜੀ, ਹੈ ਕੀ ਸੋਚਿਆ ਕਿ ਵੀ ਹੁਣ ਬੈਂਡ ਤਾਂ ਲੈ ਲਓ, ਹੁਣ ਬਾਰ ਬਾਰ ਫੀਲਿੰਗਾਂ ਸੋਚਦੇ ਹੋ ਵੀ ਉੱਥੇ ਐਂ ਕਰਨਾ ਐਂ ਕਰਨਾ ਜੀ? ਨਹੀਂ ਅਜੇ ਤੱਕ ਤਾਂ ਕੁਛ ਨਹੀਂ ਸੋਚਿਆ। ਵੀ ਕਿੰਨੇ ਬੈਂਡ ਲੈ ਜਾਊਂਗੀ ਮੈਂ ਜੀ? ਇੰਨੇ ਕਿਸੇ ਵੀ 6.5-7 ਆ ਜਾਊਂ, ਬਹੁਤ ਨਹੀਂ। ਚਲੋ ਆ ਹੀ ਗਏ ਜੀ ਫਿਲਹਾਲ। ਤੇ ਇਹਨਾਂ ਦੀ ਖਾਸ ਗੱਲ ਕਿਹੜੀ ਹੈ ਤੁਹਾਡੀ ਫਰੈਂਡ ਦੀ? ਮਾੜੀ ਗੱਲ ਕਿਹੜੀ ਲੱਗਦੀ? ਬਹੁਤ ਕਰਦੀ ਹੈ ਜੀ ਇਹ, ਮਤਲਬ ਮਾੜੀ ਗੱਲ ਹੈਗੀ ਲੋਕਾਂ ਵਿੱਚ ਬਹੁਤ ਲੱਗਦੀ ਆ। ਉਹ ਫਿਰ ਇੱਥੇ ਗਲਤ ਗੱਲ ਆਏ, ਗਲਤ ਗੱਲ ਹੈ ਜੀ, ਫਿਰ ਬਾਅਦ ਚ ਰੋਂਦੀ ਆ, ਫਿਰ ਬਾਅਦ ਚ ਰੋਂਦੀ ਹੈ ਜੀ। ਇਹਨਾਂ ਦੀ ਖਾਸ ਗੱਲ ਸੁਣੀ, ਇਹਨਾਂ ਦੀ ਤਿੰਨ ਖਾਸ ਗੱਲਾਂ ਕਿਹੜੀ ਕਿਹੜੀਆਂ ਨੇ ਜੀ? ਇਹ ਵਧੀਆ ਫਰੈਂਡਲੀ ਨੇਚਰ ਇਹਨਾਂ ਦਾ, ਤੇ ਵਧੀਆ ਦਿਲੋਂ ਕਰਦੇ ਨੇ ਸਾਰਿਆਂ ਦਾ, ਤੇ ਬਾਕੀ ਜਦ ਮੇਰੇ ਕੋਲ ਪੈਸੇ ਨਹੀਂ ਹੁੰਦੇ, ਉਹ ਵੀ ਓਬਵੀਅਸ ਮੇਰੇ ਕੋਲ ਪੈਸੇ ਹੁੰਦੇ ਨਹੀਂ ਹੈਗੇ, ਮੇਰੀ ਜੇਬ ਚ 5 ਰੁਪਏ ਵੀ ਨਹੀਂ ਮਿਲਦੇ ਘਰੋਂ, ਉਹ ਵੀ ਹੀ ਕਰਦੀ ਮੇਰਾ ਖਰਚਾ ਖੁਰਚਾ ਸਾਰਾ, ਤੇ ਬਾਕੀ ਬਸ ਵਧੀਆ ਕੀ ਸਾਰੀ। ਪੰਜਾਬ ਦੇ ਵਿੱਚ ਸੈਕਿੰਡ ਪੋਜੀਸ਼ਨ ਆ ਗਈ। ਅੱਛਾ ਜੀ। ਪਰ ਮੈਨੂੰ ਪਤਾ ਨਹੀਂ, ਮੈਂ ਜਮੀ ਨਹੀਂ ਪੜੀ, ਉਧਰ ਮੈਨੂੰ ਬਹੁਤ ਖੁਸ਼ੀ ਹੋਈ, ਤੇ ਉਧਰ ਮੈਨੂੰ 1000 ਰੁਪਏ ਦਾ ਚੈੱਕ ਵੀ ਮਿਲਿਆ, ਤੇ ਮੈਨੂੰ ਇੰਨੀ ਖੁਸ਼ੀ ਹੋਈ ਮੇਰੇ ਕੋਲ ਪੈਸਾ ਆ ਗਿਆ। ਕੀ ਬਾਤ ਜੀ, ਪਤਾ ਹੈ ਗਲਤੀ ਇਨਸਾਨਾਂ ਤੋਂ ਹੀ ਹੁੰਦੀ ਹੈ ਜੀ। ਹਾਂਜੀ, ਉਹਨਾਂ ਤੋਂ ਗਲਤੀ ਹੋ ਗਈ ਜੀ। ਠੀਕ ਹੈ, ਨਹੀਂ ਮਜ਼ਾਕ ਕਰਦੇ। ਹੋਰ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ? ਪੁੱਛ ਲਓ, ਗੱਲਾਂ ਤਾਂ ਬਹੁਤ ਨੇ। ਗੱਲਾਂ ਦੱਸੋ ਤੁਸੀਂ, ਕੀ ਦੱਸਣਾ ਕਿ ਚਾਹੁੰਦੇ, ਕੀ ਭਰ ਕੇ ਲੈ ਕੇ ਆਏ ਹੋ ਆਪਦੇ ਆਪ 'ਚ ਕਿ ਮੈਂ ਯਾਰ ਆਹ ਚੀਜ਼ ਤਾਂ ਜ਼ਰੂਰ ਬੋਲੂਗੀ? ਬਿਠਾ ਕੇ ਲੈ ਜਾਓ, ਬਸ ਮੇਰੇ ਕਲਾਸਮੇਟ ਸੀਗਾ,
ਸੋਹਣਾ ਦੱਸਿਆ ਇਹ ਵੀ ਕੰਮ ਠੀਕ ਹੈ ਕਿੱਦਾਂ ਦੀ ਕੁੜੀ ਦੀ ਮੰਗ ਕਰਦਾ ਬਾਈ ਇਹਨੇ ਪਤਾ ਕੀ ਕਹਿੰਦਾ ਬਸ ਕੁੜੀ ਤਾਂ ਕੁੜੀ ਹੁੰਦੀ ਹੈ ਬਹੁਤ ਹੈ ਤੁਸੀਂ ਬਾਈ ਗਾਣੇ ਨਾ ਕਰੀਏ ਤਨ ਵਿਚ ਅੱਗ ਲੱਗ ਜੇ ਏਦਾਂ ਦੀ ਹਸੀਨ ਕੋਈ ਕੁੜੀ ਲੱਭ ਜੇ ਫੀਲਿੰਗਾਂ ਜਵਾਨੀ ਜੀ ਦੀ ਹੋਵੇ ਛੱਡਦੀ ਜੱਗ ਨਾ ਵੱਖਰੀ ਪੰਜਾਬ ਵਰਗੀ ਕੈਸਾ ਨਸ਼ਾ ਲੱਗਿਆ ਨਸ਼ੇੜੀ ਦਿਲ ਨੂੰ ਲੱਭੇ ਕੋਈ ਘਰ ਦੀ ਸ਼ਰਾਬ ਵਰਗੀ ਕੈਸਾ ਨਸ਼ਾ ਲੱਗਿਆ ਨਸ਼ੇੜੀ ਦਿਲ ਨੂੰ ਲੱਭੇ ਕੋਈ ਘਰ ਦੀ ਸ਼ਰਾਬ ਵਰਗੀ ਕਿਆ ਬਾਤ ਹੈ ਬਹੁਤ ਸੋਹਣੀ ਆਵਾਜ਼ ਮੇਰੇ ਭਰਾ ਲਓ ਜੀ ਫਿਰ ਲਾਸਟ ਤੇ ਆਉਣ ਦੇ ਗਾਣਾ ਫਿਰ ਕਰੀ ਤੁਸੀਂ ਸੁਣਾਉਣਾ ਕੋਈ ਲਓ ਜੀ ਆਉਣ ਦਿਓ ਜੀ ਆਉਣ ਦਿਓ ਗੋਰੇ ਰੰਗ ਵਾਲੀ ਯਾਰ ਨੂੰ ਤੇ ਛੱਡ ਗਈ ਅਸੀਂ ਛੱਡ ਦਿੱਤਾ ਨਸ਼ਾ ਗੋਰੇ ਰੰਗ ਦਾ ਕੁੜੀ ਲੱਭਣੀ ਆ ਸਾਵਲੇ ਜ ਰੰਗ ਦੀ ਲੱਭਣੀ ਆ ਸਾਵਲੇ ਜ ਰੰਗ ਦੀ ਖਿਆਲ ਰੱਖੂ ਤੁਹਾਡੇ ਯਾਰ ਜੋ ਮਲੰਗਦਾ ਗੋਰੇ ਰੰਗ ਵਾਲੀ ਯਾਰ ਨੂੰ ਤੇ ਛੱਡ ਗਈ ਅਸੀਂ ਛੱਡ ਦਿੱਤਾ ਨਸ਼ਾ ਗੋਰੇ ਰੰਗ ਦਾ ਕਿਆ ਬਾਤ ਹੈ ਜੀ ਕਿਆ ਬਾਤ ਹੈ ਬਹੁਤ ਸੋਹਣਾ ਗਾਣਾ ਸੋ ਸਾਵਲੇ ਰੰਗ ਦੀ ਕੁੜੀ ਫੇਰ ਲੱਭਾਂਗੇ ਸੋ ਵੀਡੀਓ ਦੀ ਪੈਂਡਿੰਗ ਕਰਦੀ ਵੀਡੀਓ ਕਿੱਦਾਂ ਲੱਗੀ ਜੀ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਜੇ ਤੁਸੀਂ ਵੀ ਚਾਹੁੰਦੇ ਹੋ ਅਸੀਂ ਤੁਹਾਡੇ ਸਕੂਲ ਨਾਲ ਕਾਲਜ ਅਤੇ ਇੰਸਟੀਟਿਊਟ ਵਿੱਚ ਆ ਕੇ ਰੌਣਕ ਲਾਈ ਸਾਡੇ ਨਾਲ ਕੰਟੈਕਟ ਕਰੋ ਸਾਡੇ ਇੰਸਟਾਗ੍ਰਾਮ ਪੇਜ ਸਾਹਮਣੇ ਸਕਰੀਨ ਤੇ ਦੇਖ ਰਿਹਾ ਸਾਨੂੰ ਮੈਸੇਜ ਕਰੋ ਡੀਐਮ ਕਰੋ ਅਸੀਂ ਜ਼ਰੂਰ ਆਵਾਂਗੇ ਜੀ ਅਤੇ ਹੁਣ ਦੇ ਇਜਾਜ਼ਤ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਸੋ ਮੱਚ